بسم اللہ الرحمن الرحیم. صلوات پڑھو صلی اللہ علیہ وسلم. الحمد للہ الذی خلق کل شیء فقدرہ تقدیرا. مجلس شبیر میں نکلے ہوئے آنسو، یہ مجلس شبیر میں نکلے ہوئے آنسو فردوس کے باغوں میں سجا دیتی ہے دارا، اور شہزادی انہیں زمین پہ گرنے نہیں دیتی، بچ جائیں تو کوثر میں ملا دیتی ہے دارا. میرے والد احترام سادات اور غیر سادات شیعہ سنی بھائی، حضرت امام حسین السلام دی اجاز ہی رات ہے، زہرا دے چاند دی اجاز ہی رات ہے. میرے مولا نے اس رات میں اترے جس نے تقسیم کی تھا زہرا دا چاند ٹردا ٹردا، جس نے بی بی کلثوم دے خیمے دے کول آیا، بس میں مسائب شروع کر دیتا ہے، کول آیا صدا بلند ہوئی رومن دی، حضرت امام حسین علیہ السلام بھی رونے، حضرت عباس نے جس نے ڈٹھا ہے نا آتا نو رو دیا. میرا مولا ٹردا ٹردا سلام کر کے آدھے مولا کیوں رو رہے ہو؟ آواز آئی ہے عباس او خیمے چویک میری بہن دے وال کھلے ہوئے ہیں، جڑی رو رو کے پیادی کاش اج میرا بھی کوئی پتر ہوگا، میں بھی فجر لے حسین تو قربان کرے دی، آج میرا پتر کوئی نہیں. آنکھن دی دیر آئی جملہ سمجھنے نے آدھے مولا، حضرت عباس نے فضل دا ہاتھ نہ پھیئے، ٹردے ٹردے خیمے دے داتے آکے رو گئے، سڑ مار قادر مخدومہ نہ گھبرا، تیریاں دو قربانیاں ہیں، چاہے میں نو حسین تو قربان کر دے، چاہے میرے فضل نو قربان کر دے. حلال آرہا تھوڑا مشاہدہ ہے، چاہے امیر ہوئے غریب ہوئے اپنا ہوئے بگانا ہوئے، جدو اوکھی بن جائے صدقہ دے دے. حلال آ رہا ہوں بی بی زینب نو جس لئے پتہ لگا ہے جو فوجاں آ رہی ہیں، سین سڈ ماری ہے، مفیدہ میرے بھران واگ ایک واری میرے خیمے چاہے. حلال آ رہا ہوں فیدہ لگی آئی ہے سلام کر کے آدھی ہے، حلال اچان بہن بلا رہی آئی. حلال آ رہا ہوں میرا مولا لے کے آ رہے کہہ بلایا ہے، آواز ہے یہ بی بی زینب نے اپنے خیمے سے بلایا ہے، میرا آقا حسین ٹردا ٹردا جس نے بی بی زینب کے خیمے چھائے، میری سین نے سر کو چادر لہا کے زمین سے بچائیے. آواز ہے یہ جدو ویر بھینی دے گھر آن، بھینی مٹی نہیں بہان دے دیا، تو میری چادر تھے بہوان، صدقے تواری معرفت دے، تو میری چادر تھے بہوان. میرا مولا لے کے آد ہے چادرہ تھے مزمدہ تھے وہ باندے جڑے بستے ہوان، میں تے انجڑ گیا. آواز ہے یہ میرا ویر میں پوچھنا یہ کچھ چاندیاں ہیں فوجہ کیوں آ رہی ہیں؟ آواز ہے یہ میں نو مارن واسطے، کیوں حسین تو کسی دا قرضہ دے بنا ہے؟ آواز ہے یہ نہیں باب جائی، میں کسی دا کوئی قرضہ نہیں دے بنا. میری سین لے کے آد یہ حسین بادشاہ تو ایک واری بہن میں تیرا صدقہ دے لما. حضرت آرہاں شیعہ سنی بھائیوں، میرے مولا نے جس نے کھن کی تھی ہے بی بی زینب نے اشارہ کی تھی، دو شہزادے اون محمد کفن پا کے سامنے آ گئے، آ کے سلام کر کے آدھر ماما صدقے دا سلام ہوئی، آباد رہو سلام رہو. جدو آپ کرنا صدقے دا سلام ہوئی، ممبر حسین دی قسم میرا مولا تڑپ کے اٹھے ہے، دوہاں پتران اگانا لاکے میرا مولا لے کے آدھے میرے پتراؤں کفت کے پوائے. آواز ہے یہ سانو ماں نے تیار کیتا ہے، سانو ماں نے کفت پوائے. نیادہ والا توجہ میرے پاس رہے، اگر رج کے عبادت کرنی ہے دو چار جملے تندے مات بازے پڑھ. جدو آپ کہنا سانو ماں نے تیار کیتا ہے، میرا مولا لے کے پتران اگانا لاکے رو کے آدھے میرے پتراؤں کفن بھی پہندے ہو پھر رونے کیوں ہو؟ آواز ماما تیری عظمت دی قسم ہے، جدوں دا کفن پا کے خیمے چ آئے ہاں، اللہ جانے کوئی کالے برکے والی بی بی ہے،
ਜਿਹੜੀ ਖੈਮੇ ਦੇ ਖੈਮੇ ਦੇ ਸੱਜੇ ਪਾਸੇ ਆ ਕੇ ਰੋਂਦੀ ਹੈ, ਖੈਮੇ ਦੇ ਖੱਬੇ ਪਾਸੇ ਆ ਕੇ ਰੋਂਦੀ ਹੈ, ਤੇ ਮਾਮਾ ਉਸਦਾ ਆਵਾਜ਼ ਸਾਡੀ ਮਾਂ ਜ਼ੈਨਬ ਨਾਲ ਮਿਲਦਾ ਹੈ। ਮੇਰਾ ਮਨ ਰੋ ਕਿਹਾ ਦੇ ਮੇਰੇ ਪੁੱਤਰਾਂ, ਜਦੋਂ ਧੀਆਂ ਉਜੜਦੀਆਂ ਹੋਣ ਮਾਵਾਂ ਆਪੇ ਆ ਪੈਂਦੀਆਂ। ਉਹ ਮੇਰੀ ਉਜੜੀ ਮਾਂ ਦਹਰਾਏ ਜਿਹੜੀ ਵਾਲ ਖੋਲ ਕੇ ਸੱਜੇ ਖੱਬੇ ਆ ਕੇ ਪਈ ਰੋਂਦੀ ਹੈ। ਆਬਾਦ ਰਹੋ, ਸਲਾਮਤ ਰਹੋ, ਆਜ਼ਾਦ ਰਹੋ। ਹਜ਼ਰਤ ਇਮਾਮ ਸੱਲੱਲਾਹੁ ਸਲਾਮ ਨੇ ਦਾਮੇ ਦੇ ਦਿਨ ਕੁਰਬਾਨੀਆਂ ਪੇਸ਼ ਕਰਨੀਆਂ ਸ਼ੁਰੂ ਕੀਤੀਆਂ। ਬਾਦ ਰਵਾਇਆਤ ਵਿੱਚ ਸਭ ਤੋਂ ਪਹਿਲੀ ਕੁਰਬਾਨੀ ਸ਼ਹਿਜ਼ਾਦੇ ਅਲੀ ਅਕਬਰ ਦਾ ਸਲਾਮ ਦੀ ਪੇਸ਼ ਕੀਤੀ। ਇੰਦਰ ਹੁਸੈਨ ਦੀ ਕਿਸਮ ਉਹ ਸ਼ਹਿਜ਼ਾਦੇ ਹਜ਼ਰਤ ਇਮਾਮ ਸੱਲੱਲਾਹੁ ਸਲਾਮ ਸ਼ਹਿਜ਼ਾਦੇ ਅਲੀ ਅਕਬਰ ਦੇ ਬਾਰੇ ਚਾਰ ਦਿਨ ਅਕਬਰ ਤੇਰੇ ਬਾਦ ਦੁਨੀਆਂ 'ਤੇ ਖਾਕੇ, ਇਹ ਇਮਾਮ ਦੇ ਜੁਮਲੇ ਨੇ। ਅਕਬਰ ਤੇਰੇ ਬਾਦ ਦੁਨੀਆਂ 'ਤੇ ਖਾਕੇ, ਮੈਂਬਰ ਹੁਸੈਨ ਦੀ ਕਸਮ ਬਹੁਤ ਬੜਾ ਇੱਕ ਮੁਜਤਹਿਦ ਹਰ ਸ਼ਬੇ ਜੁਮਾ ਹਜ਼ਰਤ ਇਮਾਮ ਸਲਾਮ ਦੀ ਜ਼ਰੀ 'ਤੇ ਆ ਕੇ ਮਦਰਸ ਪੜਦਾ। ਇੱਕ ਸ਼ਬੇ ਜੁਮਾ ਮੋਮਿਨੀਨ ਨੇ ਅਰਜ ਕੀਤੀ, ਉਹ ਤੇ ਸਾਹਿਬ ਮਿਹਰਬਾਨੀ ਕਰੋ ਸਾਨੂੰ ਮੌਲਾ ਦੀ ਸ਼ਹਾਦਤ ਸੁਣਾਓ ਅਲੀ ਅਕਬਰ ਦੀ। ਇਸ ਨੇ ਮਨ੍ਹਾ ਕੀਤਾ, ਲੇਕਿਨ ਲੋਕਾਂ ਮਜਬੂਰ ਕੀਤਾ ਜੋ ਸਾਨੂੰ ਜ਼ਰੂਰ ਸੁਣਾਓ ਸ਼ਹਾਦਤ। ਇਸ ਮੁਜਤਹਿਦ ਨੇ ਤਵੱਜ ਰਹੇ ਇਸ ਮੁਜਤਹਿਦ ਨੇ ਆਕਾ ਹੁਸੈਨ ਬਾਦਸ਼ਾਹ ਦੀ ਜ਼ਰੀ ਦੇ ਸਾਹਮਣੇ ਗਲੋਕ ਨੇ ਸ਼ਹਿਜ਼ਾਦੇ ਅਲੀ ਅਕਬਰ ਦੀ ਸ਼ਹਾਦਤ ਪੜ੍ਹੀ। ਤਾਰੀਖ ਗਵਾਹ ਹੈ, ਜਿਤਨਾ ਮਜਮਾ ਗਸ਼ ਕਰ ਗਿਆ ਇਹ ਖੁਦ ਵੀ ਗਸ਼ ਕਰ ਗਿਆ। ਲੋਕ ਇਸ ਨੂੰ ਚਾਹ ਕੇ ਇਸ ਦੇ ਹੁਜਰੇ ਛੋੜ ਕੇ ਆ ਗਏ ਵਾਪਸ। ਦਖਲ ਦਰਵਾਜ਼ਾ ਬੰਦ ਕੀਤਾ, ਅੱਧੀ ਰਾਤ ਦਾ ਵੇਲਾ ਹੋਇਆ, ਦਖਲ ਬਾਪ ਹੋਇਆ, ਮੁਜਤਹਿਦ ਉੱਠੇ, ਜਿਸ ਨੇ ਦਰਵਾਜ਼ਾ ਖੋਲ੍ਹਿਆ, ਸ਼ੀਓ ਸੁਨੀਓ ਕੋਈ ਅਜੀਬ ਮੰਜ਼ਰ ਹੈ, ਮੇਰੇ ਆਕਾ ਹੁਸੈਨ ਦਾ ਅਮਾਮਾ ਡਰ ਕੇ ਨਾਲੇ ਛਾਇਆ ਹੋਇਆ, ਪੈਰਾਂ ਨਾ ਲੈ ਨਹੀਂ, ਸਰ 'ਤੇ ਮਿੱਟੀ ਹੈ, ਮੂੰਹ 'ਤੇ ਖਾਕ ਮਿਲੀ ਹੋਈ ਹੈ। ਹੈਰਾਨ ਹੋ ਕੇ ਮੁਜਤਹਿਦ ਹੱਥ ਜੋੜ ਕੇ ਆਉਂਦਾ, ਮੌਲਾ ਮੈਨੂੰ ਬੁਲਾ ਲਵੋ, ਆ ਮੈਂ ਆਪ ਪਵੈਂਦਾ। ਮੇਰਾ ਮਾਲ ਰੋ ਕੇ ਆਦੇ ਮੇਰੀ ਜ਼ਰੀ 'ਤੇ ਹਰ ਵਕਤ ਸਵਾਰ ਆਉਂਦੇ, ਮੈਂ ਤੇਰੇ ਨਾਲ ਅਲਹਿਦਾ ਗੱਲ ਕਰਨਾ ਚਾਹੁੰਦਾ। ਹੱਥ ਜੋੜ ਕੇ ਆਉਂਦਾ, ਮੌਲਾ ਹੁਕਮ ਕਰੋ। ਸਹੀ ਲੇ ਕੇ ਆਦੇ, ਪੜ੍ਹੇ ਮੇਰੇ ਅਕਬਰ ਦੀ ਸ਼ਹਾਦਤ, ਆਬਾਦ ਰਹੋ, ਸਲਾਮਤ ਰਹੋ। ਜਦੋਂ ਆਖਰ ਨਾ ਪੜ੍ਹੇ ਮੇਰੇ ਅਕਬਰ ਦੀ ਸ਼ਹਾਦਤ, ਹੱਥ ਜੋੜ ਕੇ ਆਦੇ, ਮੌਲਾ ਕਿਆ ਮੈਂ ਗਲਤ ਪੜ੍ਹੀ? ਸਹੀ ਦਾਦੇ ਗਲਤ ਨਹੀਂ ਪੜ੍ਹੀ, ਪੜ੍ਹੀ ਠੀਕ ਹੈ, ਤੇ ਮੌਲਾ ਇਤਨੇ ਰੋਂਦੇ ਕਿਉਂ ਹੋ? ਮੇਰਾ ਮੌਲਾ ਲੇ ਕੇ ਆਦੇ, ਤੈਨੂੰ ਨਹੀਂ ਪਤਾ ਹਰ ਸ਼ਬਦ ਜੁਮਾ ਮੇਰੀ ਮਾਂ ਦਹਰਾ ਮੇਰੇ ਕੋਲ ਆਉਂਦੀ ਹੈ। ਜਦੋਂ ਦਾ ਤੂੰ ਅਕਬਰ ਦੀ ਸ਼ਹਾਦਤ ਪੜ੍ਹ ਕੇ ਆ ਗਏ, ਮੇਰੀ ਮਾਂ ਦਹਰਾ ਦੇ ਸਰ ਦੇ ਵਾਲ ਖੁੱਲ੍ਹੇ ਹੋਏ ਹੈ, ਅਰਸ਼ ਦੇ ਪਾਵੇ ਨੂੰ ਹੱਥ ਪਾਇਆ ਹੋਏ, ਜਿਹੜੀ ਰੋ ਰੋ ਕੇ ਪਈ ਆ ਦੀਏ, ਮੇਰਾ ਅਕਬਰ ਜਗ ਤੂੰ ਸੋਹਣਾ, ਸੱਚੇ ਤੁਹਾਡੀ ਮਾਂ ਫਤਿਹ ਆਬਾਦ ਰਹੋ। ਸਹੀ ਦਾ ਗੈਰ ਸਹੀ ਦਾ ਮਤਲਬ ਕੋਈ ਨਾ ਵੀ ਹੋਵੇ, ਇਸ ਸ਼ਹਿਜ਼ਾਦੇ ਦੀ ਸ਼ਹਾਦਤ ਦੇ ਨਾ ਵੀ ਆਂਸੂ ਆਏ। ਮੈਂਬਰ ਹੁਸੈਨ ਦੀ ਕਸਮ, ਆਦੀਆ ਬੀਬੀ ਦੇ ਜੁਮਲੇ ਹੈ, ਬੀਬੀ ਜਾਨ ਫਰਮਾਉਂਦੇ ਹਨ, ਅਗਰ ਕੋਈ ਮੋਮਨ ਮੇਰੇ ਇਸ ਸ਼ਹਿਜ਼ਾਦੇ ਦੀ ਸ਼ਹਾਦਤ 'ਤੇ ਨਾ ਰੋਏ, ਬਸ ਇਤਨਾ ਜ਼ਰੂਰ ਆਖਸਾਂ, ਕਾਸ਼ ਇਸਨੇ ਮੇਰਾ ਅਕਬਰ ਵੇਖਿਆ ਹੋਣਾ। ਰਾਵੀਆਂ ਦੇ ਦੋ ਸ਼ਹਿਜ਼ਾਦੇ ਐਸੇ ਹੈ ਜਿਨ੍ਹਾਂ ਦੇ ਤੁਰਨ ਦੇ ਨਾਲ ਜੀਂਦੇ ਮਾਤਮ ਸ਼ੁਰੂ ਹੋ ਗਿਆ। ਇੱਕ ਦਾ ਨਾਮ ਹੈ ਅਲੀ ਅਕਬਰ ਔਰ ਦੂਸਰੇ ਦਾ ਨਾਮ ਹੈ ਗਾਦੀ ਅੱਬਾਸ। ਯਾਦ ਹੈ ਜਿਸਲੇ ਅਲੀ ਅਕਬਰ ਖੈਮੇ 'ਚੋਂ ਬਾਹਰ ਆਏ, ਇੱਕ ਬੀਬੀ ਵੀ ਖੈਮੇ ਦੇ ਅੰਦਰ ਨਾ ਰਹਿ ਗਈ। ਤਮਾਮ ਬੀਬੀਆਂ ਚਾਦਰਾਂ ਲੈ ਕੇ ਬੁਰਕੇ ਪਾ ਕੇ ਬਾਹਰ ਆ ਗਈਆਂ। ਮੈਂ ਸਾਰੀ ਸ਼ਹਾਦਤ ਨਹੀਂ ਪੜ੍ਹਨੀ, ਇੱਕ ਦਾ ਇੱਕ ਜੁਮਲਾ ਪੜ੍ਹਨਾ ਹੈ। ਮੌਲਾ ਤੁਹਾਡੀ ਮੁਕਾਮ ਮਨਜ਼ੂਰ ਫਰਮਾਏ, ਸਵਾਏ ਗਮੇ ਹੁਸੈਨ ਦੇ ਦੁਨੀਆਂ ਦਾ ਕੋਈ ਗਮ ਨਾ ਵੇਖੋ। ਅਦਰਦਾਰਾਂ ਨੇ ਗੁਰੂ ਮੈਂ ਕਰਬਲਾ ਅੱਧੀ ਰਾਤ ਖਾਈ ਇਮਾਮ ਹੁਸੈਨ ਬਾਦਸ਼ਾਹ ਨੂੰ ਪਰਚਾ ਰਹੇ ਹੋ। ਦੋ ਚਾਰ ਜੁਮਲੇ ਮੈਂ ਮੁਸਾਇਦ ਦੇ ਪੜ੍ਹਨਾ ਚਾਹੁੰਦਾ, ਨਿਆ ਦੇ ਮੌਲਾ ਮੇਰੀ ਇੱਕ ਇੱਕ ਲਫ਼ਜ਼ 'ਤੇ ਤਵੱਜ ਰਹੇ। ਅਦਾਦਾਰਾਂ ਸ਼ੀਆਂ ਸੁਨੀ ਬਾਈਓ ਰਾਵੀ ਯਾਦ ਹੈ ਮੈਂ ਡਿੱਠਾ ਹੈ, ਜਿਸਲੇ ਅਲੀ ਅਕਬਰ ਘੋੜੇ ਤੇ ਚੜ੍ਹ ਕੇ ਕਨਾ ਤੋਂ ਬਾਹਰ ਆਏ, ਇੱਕ ਬੀਬੀ ਵੀ ਖੈਮੇ ਦੇ ਅੰਦਰ ਨਾ ਰਹਿ ਗਈ। ਤਮਾਮ ਬੀਬੀਆਂ ਬੁਰਕਾ ਪਾ ਕੇ ਚਾਦਰਾਂ ਲੈ ਕੇ ਬਾਹਰ ਆ ਗਈ। ਰਾਵੀ ਯਾਦ ਹੈ ਮੈਂ ਸਮਝਿਆ ਕੋਈ ਆਮ ਮਸਤੂਰਾਤ ਹੈ, ਯਾਦ ਹੈ ਮੈਨੂੰ ਪਤਾ ਉਸ ਵੇਲੇ ਲਗਾਏ, ਜਿਸਲੇ ਇੱਕ ਬੀਬੀ ਸਾਹਮਣੇ ਆ ਕੇ ਸਲਾਮ ਕਰਕੇ ਆਦੀ, ਅਕਬਰ ਮੈਨੂੰ ਮੂੰਹ ਚੁਮਵਾਈ ਵਾ। ਜਦੋਂ ਆਖਰ ਮੈਨੂੰ ਅਕਬਰ ਮੂੰਹ ਚੁਮਵਾਈ ਵਾ, ਅਲੀ ਅਕਬਰ ਨੇ ਕਿਹਾ ਦੇ ਫੁੱਫੀ ਅੰਮਾ ਮੈਂ ਸਭ ਤੋਂ ਪਹਿਲੇ ਤੈਨੂੰ ਸਲਾਮ ਕਰਕੇ ਆਇਆ,
ਜਿਸਨੇ ਅਲੀ ਅਕਬਰ ਨੇ ਫੁੱਫੀ ਕਰਕੇ ਬੁਲਾਇਆ। ਰਾਵੀ ਯਾਦ ਹੈ ਮੈਨੂੰ ਉਸ ਵੇਲੇ ਪਤਾ ਲੱਗਾ ਹੈ ਅਲੀ ਅਕਬਰ ਦੀ ਵੱਡੀ ਫੁੱਫੀ ਹੈ, ਇਹ ਅਲੀ ਦੀ ਵੱਡੀ ਧੀ ਹੈ। ਅਲਾਦਾ ਰਹੋ ਬੀਬੀ ਦਾ ਨਾਮ ਦੇ ਕਿਆ ਨੀ ਮੇਰਾ ਲਾਲ, ਮਾਵਾਂ ਪੁੱਤਰਾਂ ਦੇ ਮੂੰਹ ਚੁੰਮ ਚੁੰਮ ਕੇ ਗੱਦੀ ਰੱਜੀਆਂ ਹੈ। ਤੂੰ ਮੈਨੂੰ ਇੱਕ ਵਾਰੀ ਮੂੰਹ ਚੁੰਮਵਾਈ ਬਾਅਦ ਤੂੰ ਮੇਰਾ ਲਾਲ ਦਾ ਮਹਿਮਾਨ ਬਚਣਾ ਹੈ। ਸਹੀ ਦਾਓ ਗੈਰ ਸਹੀ ਦਾਓ, ਇਹ ਬੀਬੀ ਸਲਾਮ ਕਰਕੇ ਪਿੱਛੇ ਹਟ ਗਈ। ਰਾਵੀਆਂ ਦਾ ਮੈਂ ਨਿੱਠਾ ਹੈ, ਇਸਨੇ ਤਾਈ ਖੱਬੇ ਪਾਸੇ ਨਾਲ ਨੂੰ ਆਵਾਜ਼ ਆਈ ਹੈ, ਮੇਰਾ ਤੇ ਮਾਣ ਹੀ ਕੋਈ ਨਹੀਂ। ਇਹ ਅਲੀ ਅਕਬਰ ਦੀ ਉਹ ਫੁੱਫੀ ਆਈ ਜਿਹੜੀ ਪੇਕਿਆਂ ਦੇ ਆਸੇ ਤੇ ਜੀਂਦੀ ਆਈ। ਅਲੀ ਅਕਬਰ ਨੇ ਕਿਹਾ ਦੇ ਫੁੱਫੀ ਅੰਮਾ ਹੁਕਮ ਕਰ, ਚਾਹੁੰਦੀ ਕਿ ਹਾਂ ਆਵਾਜ਼ ਨਹੀਂ ਹੈ, ਮੈਨੂੰ ਹੱਥ ਚੁੰਮਵਾ ਦੇ। ਅਦਾਦਾ ਨਾ ਬੀਬੀ ਕਸੂਮ ਨੇ ਹੱਥ ਚੁੰਮੇ ਹੈ। ਰਾਵੀ ਯਾਦ ਹੈ ਉਸਨੇ ਪੱਥਰਾਂ ਨਾਲ ਬੀਬੀਆਂ ਨੇ ਮਾਤਮ ਕੀਤਾ ਹੈ। ਜਿਸਨੇ ਤੀਸਰੀ ਬੀਬੀ ਸਾਹਮਣੇ ਆਈ ਹੈ, ਇਹ ਕਿਹਾ ਦੀ ਅਖਬਾਰ ਮੈਂ ਫੁੱਫੀ ਬਣ ਕੇ ਨਹੀਂ ਆਈ, ਮੈਂ ਮਾਣ ਕਰਕੇ ਨਹੀਂ ਆਈ, ਮੈਂ ਦਾਵਾ ਲੈ ਕੇ ਨਹੀਂ ਆਈ, ਮੈਂ ਤੇਰੇ ਮਾਸ਼ਕੀ ਦੀ ਭੈਣਾ, ਮੈਂ ਤੇਰੇ ਨੌਕਰ ਦੀ ਭੈਣਾ, ਮੈਂ ਗਾਲੀ ਅੱਬਾਸ ਦੀ ਭੈਣਾ। ਆਵਾਜ਼ ਰਹੋ ਸਲਾ ਪੁੱਤਰੋ, ਜਦੋਂ ਮੈਂ ਗਾਲੀ ਅੱਬਾਸ ਦੀ ਭੈਣਾ। ਅਦਾਦਾ ਰਹੋ ਅਲੀ ਅੱਬਰ ਨੇ ਕਿਹਾ ਨੇ ਫੁੱਫੀ ਅੰਮਾ ਜਿੱਕੀਆਂ ਗਾਲੀ ਨਾ ਕਰੋ, ਮੈਂ ਤੁਹਾਨੂੰ ਫੁੱਫੀ ਲੈਣਾ ਵਾਂਗੂ ਸਮਝਿਆ ਹੈ। ਹੁਕਮ ਕਰੋ, ਹੱਥ ਚੁੰਮਵਾਵਾਂ, ਸੀਨਾ ਚੁੰਮਵਾਵਾਂ, ਮੂੰਹ ਚੁੰਮਵਾਵਾਂ, ਆਵਾਜ਼ ਨਹੀਂ ਅਖਬਾਰ। ਯਾਦ ਰੱਖ ਨਿਆਲੇ ਮੌਲਾ ਇੱਥੇ ਜੁਮਲਾ ਆਉਣਾ ਤੇਰੇ ਮਾਤਮ ਵਾਸਤੇ। ਅਲਾਦਾ ਰਾਮ ਸੈਨ ਰੁਕਈਆ ਨੇ ਕਿਹਾ ਦੀ ਅਖਬਾਰ ਹਰ ਸ਼ਰੀਫ ਦਾਦੀ ਨੂੰ ਥੀਆਂ ਬੜੀਆਂ ਪਿਆਰੀਆਂ ਹੁੰਦੀਆਂ। ਅਕਬਰ ਜਦੋਂ ਦਾ ਤੂੰ ਘੋੜੇ ਤੇ ਚੜੇ ਹੈ, ਉਹ ਕਨਾ ਦੇ ਬਾਹਰ ਵੇਖ ਮੇਰੀਆਂ ਦੋਵੇਂ ਯਤੀਮ ਦੀਆਂ ਸਾਦੇ ਵਾਲ ਖੋਲੇ ਹੋਏ ਹੈ, ਕੂਫੇ ਦੇ ਪਾਸੇ ਮੂੰਹ ਕੀਤਾ ਹੋਏ, ਰੋ ਰੋ ਕੇ ਪਈਆਂ ਦਿਨ ਬਾਬਾ ਮੁਸਲਮ ਜਲਦੀ ਆ। ਬਾਬਾ ਮੁਸਲਮ ਜਲਦੀ ਆ, ਸਾਡੇ ਮਾਮੇ ਹੁਸੈਨ ਦਾ ਬੇੜਾ ਬਰਬਾਦ ਪਿਆ ਹੁੰਦਾ ਹੈ। ਅਲਾਦਾ ਰਹੋ ਸ਼ੀਆ ਸੁਣੀ ਭਾਈਆਂ, ਰਾਵੀ ਯਾਦ ਹੈ ਮੈਂ ਡੇਂਦਾ ਰਿਹਾ। ਇਹ ਬੀਬੀਆਂ ਸਲਾਮ ਕਰਕੇ ਪਿੱਛੇ ਹਟ ਗਈਆਂ। ਇਤਨੇ ਤਾਈ ਇੱਕ ਮਹਿੰਦੀਆ ਦਾ ਹੱਥ ਅਲੀ ਅਕਬਰ ਦੇ ਗੋੜੇ ਦੀ ਬਾਗ ਤੇ ਆਇਆ ਹੈ। ਯਾਦ ਮੌਲਾ ਹੁਣ ਹੱਥ ਪਿਆਰ ਨੇ ਕਰੀ। ਅਲਾਦਾ ਅਲੀ ਅਕਬਰ ਨੇ ਕਿਹਾ ਦੇ ਕੌਣੇ ਆਵਾਜ਼ ਆਈ ਹੈ ਉਜੜੀ ਘੁਬਰਾ। ਉਜੜੀ ਘੁਬਰਾ ਹਾਂ, ਆਵਾਜ਼ ਨਹੀਂ ਘੁਬਰਾ, ਮੰਗ ਕਿਆ ਮੰਗਦੀ ਹੈ, ਆਵਾਜ਼ ਆਈਏ ਦੀਆਂ ਉਦੋਂ ਮੰਗਦੀਆਂ ਜਦੋਂ ਪੇਕਾ ਵੇੜਾ ਵਸਦਾ ਹੋਏ, ਜਦੋਂ ਪੇਕਾ ਵੇੜਾ ਉਜੜ ਜਾਏ ਦੀਆਂ ਕੁਝ ਨਹੀਂ ਮੰਗਦੀਆਂ, ਆਵਾਜ਼ ਆਈਏ ਚਾਹੀ ਕਿਆ, ਆਵਾਜ਼ ਆਈਏ ਅਖਬਾਰ ਮਿੰਨਤ ਕਰੇ ਦੀਆਂ, ਜਾਂ ਲਹਿਵਾਜ ਜਾਂ ਟੋਰਵਾ, ਆਵਾਜ਼ ਆਈਏ ਘੁਬਰਾ ਹੋਇਆ ਕਿਆ, ਆਵਾਜ਼ ਆਈਏ ਹਰ ਸ਼ਰੀਰ ਦਾਦੀ ਨੂੰ ਬਾਬਾ ਬੜਾ ਪਿਆਰਾ ਹੁੰਦਾ ਹੈ। ਅਕਬਰ ਜਦੋਂ ਦਾ ਤੂੰ ਘੋੜੇ ਤੇ ਚੜੇ, ਉਹ ਕਨਾ ਦੇ ਬਾਹਰ ਵੇਖ ਮੇਰਾ ਬਾਬਾ ਕਦੀ ਜਾਂਦਾ ਹੈ, ਕਦੀ ਉੱਠਦਾ ਹੈ, ਕਹਿ ਕੇ ਮੇਰੇ ਮਦੀਨੇ ਦੇ ਪਾਸੇ ਮੂੰਹ ਕਰਕੇ ਆ ਦੇ ਨਾਨਾ ਹੁਣ ਰਾਜ਼ੀ ਹੈ, ਨਾਨਾ ਮੇਰਾ ਜੰਗ ਤੂੰ ਸੋਹਣਾ ਅਕਬਰ ਟੁਰਿਆ ਮੈਂ ਜਾਈ। ਆਵਾਜ਼ ਰਹੋ ਸਲਾਮਤ ਰਹੋ ਸਲਾਮਤ ਰਹੋ। ਅਲਾਦਾ ਰਹੋ ਸ਼ੀਆ ਸੁਣੀ ਬਾਈਆਂ, ਰਾਵੀ ਯਾਦ ਹੈ ਮੈਂ ਡੇਦਾ ਰਿਹਾ। ਨਾਲੇ ਮੌਲਾ ਹੁਣ ਹੱਥ ਉਦਿਆ ਦਾ ਮਾਤਮ ਦਾ ਜੁਮਲਾ ਪਿਆ ਪੜਨਾ। ਅਲਾਦਾ ਰਾਵੀ ਯਾਦ ਹੈ ਮੈਂ ਡਿੱਠਾ ਹੈ, ਤਮਾਮ ਬੀਬੀਆਂ ਸਲਾਮ ਕਰਕੇ ਪਿੱਛੇ ਹਟ ਗਈਆਂ। ਅਲੀ ਅਕਬਰ ਚਾਹੁੰਦਾ ਜੋ ਮੈਂ ਘੋੜਾ ਤੋਰਾਂ, ਮਗਰ ਘੋੜੇ ਨੇ ਕਦਮ ਨਹੀਂ ਚਾਹੇ। ਅਲਾਦਾ ਅਲੀ ਅਕਬਰ ਨੇ ਕਿਹਾ ਦੇ ਘੋੜਾ ਟੁੱਟਦਾ ਕਿਉਂ ਨਹੀਂ, ਆਪਣੀ ਜ਼ੁਬਾਨ ਵਿੱਚ ਇਸ਼ਾਰਾ ਕਰਕੇ ਆਦੇ ਤੱਲੇ ਵੇਖ। ਅਲਾਦਾ ਰੋਂ ਜਿਸਨੇ ਤੱਲੇ ਡਿੱਠਾ ਹੈ, ਚਾਰ ਸਾਲ ਦੀ ਭੈਣ ਸਕੀਨਾ ਘੋੜੇ ਦੇ ਸੰਭਾ ਨੇ ਹੱਥ ਰੱਖੇ ਹੋਏ ਹੈ, ਟੋਰੋ ਖਿਫੀਆ ਦੀ ਨਾ ਮੰਜਣ ਦੇ ਸਾਂ, ਜਿਹੜਾ ਵੀ ਫਜਰ ਇਹਦੇ ਦਾ ਗਿਆ ਹੈ ਵਾਪਸ ਨਹੀਂ ਆਇਆ। ਅਕਬਰ ਤੂੰ ਮੇਰਾ ਜੱਗ ਤੂੰ ਸੋਹਣਾ ਵੀਰੇ, ਤੈਨੂੰ ਨਹੀਂ ਮੰਜਣ ਦੇ ਬੜਾ। ਅਲਾਦਾ ਵਾਲੀ ਬੜੇ ਗਿਆ ਦੇ ਸਕੀਨਾ, ਚਾਹੁੰਦੀ ਕਿਆ ਆਵਾਜ਼ ਨਹੀਂ ਹੈ ਖੁਬਰਾ, ਮੇਰੀ ਵੱਡੀ ਭੈਣ ਹੈ, ਮੰਗੇ ਨਾ ਮੰਗੇ ਹੁੰਦੀ ਆਪਣੀ ਮਰਜ਼ੀ, ਮੈਂ ਤੇਰੀ ਛੋਟੀ ਭੈਣ ਆ, ਮੈਂ ਜੋ ਮੰਗਣਾ ਹੈ ਮੈਂ ਗਿਣ ਕੇ ਰਹਿਣਾ ਹੈ। ਆਵਾਜ਼ ਨਹੀਂ ਹੈ ਸਕੀਨਾ, ਖਿਆਲ ਨਾਲ ਮੰਗੀ ਅੱਜ ਮੇਰੇ ਕੋਲ ਤੇ ਪਾਣੀ ਵੀ ਕੋਈ ਨਹੀਂ, ਆਵਾਜ਼ ਆਈਏ ਮੈਂ ਨਹੀਂ ਆਦੀ ਮੈਨੂੰ ਪਾਣੀ ਪਿਲਾ, ਮੈਂ ਵੀ ਨਹੀਂ ਆਦੀ ਮੈਨੂੰ ਮਦੀਨੇ ਪਹੁੰਚਾ, ਆਵਾਜ਼ ਆਈਏ ਚਾਹੀ ਕਿਆ ਹੈ, ਆਵਾਜ਼ ਆਈਏ ਇਤਰਾ ਆਦੀਆਂ ਜ਼ਰਾ ਸੱਜਾ ਪੈਰ ਲਗਾ ਵਿੱਚੋਂ ਕੱਢ। ਅਲਾਦਾ ਰਹੋ ਜਿਸਨੇ ਅਲੀ ਅਕਬਰ ਨੇ ਸੱਜਾ ਪੈਰ ਲਗਾ ਵਿੱਚੋਂ ਕੱਢੇ, ਸੈਨ ਨੇ ਪਹਿਲੇ ਹਾਂ ਨਾ ਲਾਏ ਫਿਰ ਬੋਸਾ ਕਿਤੇ ਹੈ, ਮਦੀਨੇ ਦੇ ਪਾਸੇ ਮੂੰਹ ਕਰਕੇ ਆਦੀਏ ਨਿਖੜੀ ਭੈਣ ਸੁਗਰਾ।
ਬੋਸਾਈ ਵੀਰ ਉਜੜੀ ਭੈਣ ਦਾ ਬੋਸਾਈ ਵੀਰ ਅਦਾਦਾਰਾਂ ਸ਼ਿਆਜ਼ਨੀ ਬਾਈਓ ਆਖਰੀ ਯੁਗਨਾ ਤੇ ਦੁਆ ਮੌਲਾ ਫਰੀਦ ਖਾਨ ਮਨਜ਼ੂਰ ਫਰਮਾਏ ਮਿੰਬਰੇ ਹੁਸੈਨ ਦੀ ਕਸਮ ਅਰੀ ਬੱਚਾ ਦਾ ਜੋ ਮੈਂ ਘੋੜਾ ਠੋਰਾ ਫਿਜ਼ਾ ਦੀ ਆਵਾਜ਼ ਆਈਏ ਅਖਬਾਰ ਮਿੰਨਤ ਕਰੇ ਨੀਆਂ ਰੁਖਵਾਜ ਆਵਾਜ਼ ਆਈਏ ਅੰਮਾ ਫਿਜ਼ਾ ਹੁਕਮ ਆਵਾਜ਼ ਆਈਏ ਮੈਂ ਨਹੀਂ ਆਦੀ ਤੂੰ ਨਕਾਬ ਵਿੱਚੋਂ ਪੈਰ ਕੱਢ ਮੈਂ ਇਹ ਵੀ ਨਹੀਂ ਆਦੀ ਤੂੰ ਘੋੜੇ ਤੂੰ ਲੈ ਆਵਾਜ਼ ਆਈਏ ਚਾਂਦੀ ਕਿਆ ਆਏ ਸੈਂਡੇ ਕਿਆ ਦੀਏ ਇੱਧਰ ਆ ਦੀਆਂ ਤੂੰ ਘੋੜੇ ਤੂੰ ਜਿੱਖਾ ਥੀ ਮੈਂ ਕਲਾ ਦਾ ਲੜ ਹਥੇ ਨੀਆਂ ਅਰਾਦਾਰੋ ਫਿਜ਼ਾ ਨੇ ਕਲਾ ਦਾ ਲੜ ਹਟਾਏ ਮੇਰੇ ਮੌਲਾ ਸੱਜਾਦ ਨੇ ਡਿੱਠਾ ਹੈ ਮੰਦਰ ਕਿਆ ਹੈ ਮੇਰਾ ਮੌਲਾ ਸੱਜਾਦ ਹੈ ਇਹ ਕਰ ਦੱਬਾ ਕਰ ਦੇ ਮੋਢੇ ਤੇ ਦੂਸਰਾ ਆਸਾਦ ਆਸਰੇ ਤੇ ਮੇਰਾ ਮੌਲਾ ਰੋ ਰੋ ਕੇ ਪਿਆਦ ਹੈ ਮੈਨੂੰ ਬਿਮਾਰ ਸਮਝ ਕੇ ਟੁਰੇ ਬਹਿੰਦੇ ਹੋ ਤੁਸਾਂ ਕਰਬਲਾ ਸ਼ਹੀਦ ਹੋ ਬਣਾਏ ਮੈਂ ਸ਼ਾਮ ਦੀਆਂ ਗਲੀਆਂ ਸ਼ਹੀਦ ਹੋ ਬਣਾ ਮਿੰਨਤ ਫਿਰਾ ਤੇ ਲਾਈ ਵਾਂਗ ਜ਼ਰਾ ਖੋਲ ਕੇ ਤਣੀਆਂ ਚੋਲ ਦੀਆਂ ਮੈਂ ਖੁਸ਼ੀ ਨਾ ਥਾ ਦਰਬਾਰ ਸ਼ਰਾਬੀ ਵਿੱਚ ਖੜਨਾ ਹੈ ਜਿਵੇਂ ਖੜਨਾ ਹੈ ਫਰਮਾਏ ਉਹਨਾਂ ਦੇ ਜੁਮਨਾ ਪੜ੍ਹ ਕੇ ਮੈਂ ਦੁਆ ਦੇਣਾ ਮੌਲਾ ਤੇਰੀ ਮੁਕਾਨ ਨਾਲ ਫਰਮਾਏ ਸ਼ੀਓ ਦੁਨੀਆ ਮਿੰਬਰੇ ਹੁਸੈਨ ਦੀ ਕਸਮ ਜਿਸ ਦੀ ਸਾਫ ਫਰਮਾਇੰਦੇ ਹਨ ਹਜ਼ਰਤ ਇਮਾਮ ਹਸਨ ਸਲਾਮ ਪੁੱਤਰ ਦੀ ਲਾਸ਼ ਤੇ ਕੋਲ ਆ ਗਿਆ ਦਹਰਾਦ ਅਛਾ ਅਦਾਦਾਰਾਂ
حضرت امام حسن السلام قابل سجد دیندین قابل کپ دیندین کہیں قابل رو رو کے پیادن میرا اکبر دین خوشبو آ رہی ہے آوازی بابا اے خوشبو میری نہیں میرا نال پھر کہندی آوازی بابا تیرے تو پہلے چار بزرگ آئے نا ایک بزرگ نے میرا رخسارا چومیا ہے دوسرے دن بزرگ نے میرا زخمی سینہ چومیا ہے ایک بزرگ نے میرا زخمی سر چومیا ہے مگر جڑا چوتھا بزرگ آ کہ میرے سجے پاسے آ کے روندا کہ میرے کھبے پاسے آ کے روندا میرا مولا پتھر دی داڑھی چوم کے رو کے آلے میرا لال جے تیرا سر چومیا ہے او میرا نانا رسول ہے جے تیرا رخسارا چومیا ہے او میرا بابا علی ہے جے تیرا زخمی سینہ چومیا ہے او میرا حسن بلا ہے آنکھ سید چپ کر گیا آوازی تے بابا چوتھا بزرگ کون ہے آوازی او میری اجڑی ماں زہرا ہے آواز رہو سلامت رہو سلامت رہو جب آنکھ میری اجڑی ماں زہرا ہے ارادہ رو زہرا دچان کہ ملے سجے دیکھ دائیں کہ ملے کپے دیکھ دائیں کہ ملے رو رو کے پیادے کوئی مدد ملے